हाँ जी अज आप साधन पहला साथ तो पहला साधन ससी अज आप पढ़ना वर्ज मोड के बारे जी कहने स्पेयर यूज के बारे पहला तो अपन पता होना चाहिए हिंदी की चीज है हम मान लो कि मतलब रूट पढ़ा होना या तो इदा होगा या पहले अंदी वैल्यू जी होंगी ना एक बड़ा दो के बराबर होंगी वन अपॉन टू के बराबर होंगी अंदी वैल्यू वन अपॉन टू के बराबर हम होंगी की चीज है ए होंगी की चीज सब तो पहला दिक्कत आप पढ़िया दो का स्क्वेयर चार हम जे हम अंधे तो आ चीज बनी अनुपटी के लिए सी अंधा मूल आ चीज हो गया अंधा मूल हो गया हो गया मूल ठीक वर्ग मूल हो गया अपन वहाँ हम रिवर्स जाना वापस अपन वहाँ चीज दिखती होनी है अंधे तो पर वापस जाना मान लो रूट चार दो दा स्केयर चार हम रूट चार की वैल्यू दो रूट सोलह की वैल्यू चार इदा सिस्टम है चलना हम मान लो अगे अपन दे देना 81 की पावर वन अपॉन टू हो अंधा मतलब भी रूट होंगे वर्गमूल होंगे अंधा मतलब भी रूट होंगे हम देखो हम आज कितना स्केयर है नौ का अपने उत्तर कि नजमा नौ आ गया अपने उत्तर कि नजमा नौ आ गया ठीक है ठीक है आ रूट का हम वाला अपने को दे देता 36 की पावर 1/2 अंधा मतलब की होता है स्क्वायर रूट ਕਹਿੰਦਾ ਛੇ ਦਾ ਠੀਕ ਹੈ ਹੁਣ ਕੀ ਹੋਈ ਪੇਪਰ ਦੇ ਵਿੱਚ ਸਵਾਲ ਆਪਣੇ ਇਦਾਂ ਪੁੱਛ ਲੈਂਦਾ ਹੈ ਪਤਾ ਆਪਸ਼ਨ ਦੇ ਦਿੰਦਾ ਏ ਦੇ ਦਿੰਦਾ 16 ਦਾ ਬੀ ਦੇ ਦਿੰਦਾ 36 ਸੀ ਦੇ ਦਿੰਦਾ 49 ਬੀ 120 ਹੁਣ ਸਾਰੇ ਦਾ ਧਿਆਨ ਹੁਣ ਸਾਰੇ ਦਾ ਅੰਦਰ ਉੱਤਰ ਕੀ ਕਹਿੰਦੇ 256 ਆ ਗਿਆ ਨਹੀਂ ਆਪਾਂ ਉੱਤੇ ਦੇਖੋ ਕੀ ਦਿੱਤਾ ਵਰਗ ਨੂੰ ਹੁਣ ਕਿਹਨੂੰ ਪਤਾ ਨਹੀਂ ਹੁੰਦਾ ਉਹ ਅੰਦਰ ਸਕੇਅਰ ਕਰ ਦਿੰਦੇ ਉਹ ਨਹੀਂ ਹੁੰਦਾ ਹੁਣ ਵਰਗ ਨੂੰ ਪਤਾ ਕਰ ਲੈ ਮਤਲਬ ਅੰਨਾ ਦੇ ਉੱਤੇ ਰੂਟ ਲਾ ਦੋ ਆ ਕਿੰਦਾ 4 ਦਾ ਆ 6 ਦਾ ਆ 7 ਦਾ ਆ ਕਿੰਨਾ ਐਦਾਂ ਹੁੰਦਾ ਕਿਹਨੂੰ ਪਤਾ ਨਹੀਂ ਹੁੰਦਾ ਉਹਦਾ ਸਕੇਅਰ ਕਰ ਲਉਂਦੇ ਆ ਲੇਕਿਨ ਉਹਨੇ ਦਿੱਤਾ ਨਹੀਂ ਆ ਰੂਟ ਲੇਕਿਨ ਆਹ ਜੋ ਦਿੱਤਾ ਹੋਇਆ ਉਹਦੀ ਪਛਾਣ ਤਾਂ ਦਿੱਤੀ ਹੋਈ ਹੈ ਨਾ ਪਛਾਣ ਤਾਂ ਦਿੱਤੀ ਹੋਈ ਹੈ ਪਛਾਣ ਤੇ ਹੀ ਬੇਸ ਤੇ ਸਵਾਲ ਹੁੰਦਾ ਆਹ ਨਹੀਂ ਵੀ ਉਹਨੇ ਉੱਤੇ ਦਿੱਤਾ ਹੋਇਆ ਕੋਈ ਤੁਸੀਂ ਲਾ ਦਿਓ ਆ ਦੇਣਾ ਇੱਦਾਂ ਨਹੀਂ ਹੋਣਾ ਸਿਸਟਮ ਵਾਈਜ਼ ਹੋਣਾ ਜੋ ਵੀ ਹੋਣਾ ਜੋ ਵੀ ਹੋਣਾ ਸਿਸਟਮ ਵਾਈਜ਼ ਹੀ ਹੋਣਾ ਠੀਕ ਹੈ ਅੰਦਰ ਤੋਂ ਬਾਅਦ ਹੁਣ ਚੱਲਦੇ ਹਾਂ ਆਪਾਂ ਬਈ ਬਣਾਉਣੇ ਕਿਵੇਂ ਵੱਡੀ ਰਕਮ ਆਵੇ ਉਹਨੂੰ ਬਣਾਉਣਾ ਕਿੱਦਾਂ ਉਹਨੂੰ ਕਿੱਦਾਂ ਸੈੱਟ ਕਰਨ ਦੀ ਹੁਣ ਆਪਣੇ ਕੋਲ ਆਇਆ ਕਿਹੜਾ 67 ਕਿਉਂ 39 51 83 60 ਦੇਖੋ ਜਿਹੜਾ ਆਹ ਰੂਲ ਦੱਸੂ ਨਾ ਆਹ ਰੂਲ ਨੂੰ ਮੈਂ ਸਹੀ ਨਹੀਂ ਮੰਨਦਾ ਪਹਿਲੀ ਚੀਜ਼ ਆਜ਼ਾਦ ਦੱਸੋ ਜਿਹੜਾ ਤੁਹਾਨੂੰ ਹੁਣ ਮੈਂ ਸਭ ਆਹੀ ਦੱਸਦੇ ਨੇ ਪਰ ਮੈਂ ਆਹ ਚੀਜ਼ ਨੂੰ ਸਹੀ ਨਹੀਂ ਮੰਨਦਾ ਪ੍ਰੂਫ ਵੀ ਕਰੂੰਗਾ ਮੈਂ ਸਹੀ ਕਿਉਂ ਨਹੀਂ ਮੰਨਦਾ ਹੁਣ ਦੋ ਮਿੰਟ ਦੇ ਵਿੱਚ ਹੁਣ ਸਭ ਤੋਂ ਪਹਿਲਾਂ ਅੰਧੇ ਪਾਸੇ ਚੱਲਦੇ ਅੰਧਾ ਪਤਾ ਕੀ ਕਹਿਣਾ ਲਾਸਟ ਨੰਬਰ ਕਿੰਨਾ 4 4 ਦੇ ਕਿੰਨੇ ਪਿੱਛੇ ਹੋ 2 ਦੇ ਪਿੱਛੇ ਕਿਆ ਆਉਂਦਾ ਮੈਂ 2 ਦੇ ਹੁਣ 8 ਦੇ ਪਿੱਛੇ 4 ਆਉਂਦਾ ਤਾਂ ਮੈਂ 8 ਲੈ ਮਤਲਬ ਜਿਹਦੇ ਸਕੇਅਰ ਦੇ ਪਿੱਛੇ 4 ਆਉਂਦਾ ਨਾ ਉਹ ਹੀ ਨੰਬਰ ਮੈਂ ਲੈ ਲਿਆ 2 ਦੇ ਪਿੱਛੇ 4 ਆਉਂਦਾ ਮੈਂ 2 ਲੈ ਲਿਆ 8 ਦੇ ਪਿੱਛੇ 4 ਆਉਂਦਾ ਮੈਂ 8 ਲੈ ਹੁਣ ਲਾਸਟ ਵਾਲੇ 2 ਨੰਬਰ ਖਤਮ ਕਰਨੇ ਲਾਸਟ ਵਾਲੇ 2 ਨੰਬਰ ਖਤਮ ਕਰਦੇ ਨੇ ਮਤਲਬ ਵੀ ਆਪਣੇ ਲਾਸਟ ਵਾਲੇ 2 ਨੰਬਰ ਨੂੰ ਲੈਣਾ ਦੇ ਲੈਣਾ ਹੁਣ ਆਪਣੇ ਜਿਹੜੇ ਬੱਚੇ ਬੱਚਿਆ 67 ਬੱਚਿਆ 67 ਟਾਈਮ ਆਪਾਂ ਸਕੇਅਰ ਪੜ੍ਹਨਾ ਜਾਂ ਤਾਂ ਦੇ ਬਰਾਬਰ ਹੋਵੇ ਜਾਂ ਅੰਦੇ ਤੋਂ ਛੋਟਾ ਹੋਵੇ ਵੱਡਾ ਨਹੀਂ ਹੋਣਾ ਚਾਹੀਦਾ ਚਲੋ ਪੜ੍ਹਦੇ ਹਾਂ 8 ਦਾ 64 9 ਦਾ 81 8 ਦਾ 64 ਹੁਣ 9 ਦਾ ਤਾਂ ਲੈ ਨਹੀਂ 9 ਦਾ ਤਾਂ ਵੱਡਾ 9 ਦਾ ਨਹੀਂ ਲੈਣਾ 8 ਦਾ ਲੈਣਾ ਜੋ ਮੈਂ ਲਿਆ ਇੱਥੇ ਲਾਤਾ ਹੁਣ
ਇੱਥੇ ਮੈਂ ਅੱਠ ਲਾਇਆ, ਅੱਠ ਦਾ ਚੋਟ ਥੱਲੇ ਕਿੰਨਾ ਬਚਿਆ ਦੇਖ। ਹੁਣ ਮੈਨੂੰ ਇੰਨਾ ਪਤਾ ਜਾਂ ਤਾਂ 82 ਦਾ ਬਣਦਾ ਜਾਂ ਤਾਂ 88 ਦਾ ਬਣਦਾ, ਜਾਂ ਤਾਂ 82 ਦਾ ਬਣਦਾ ਜਾਂ ਤਾਂ 88 ਦਾ ਬਣਦਾ। ਹੁਣ ਆਪਾਂ ਕਨਫਰਮ ਕਰਦੇ ਹਾਂ ਵੀ ਬਣਦਾ ਕਿਹੜੀ ਚੀਜ਼ ਦਾ। ਠੀਕ ਹੈ, ਹੁਣ ਦੇਖੋ ਦੋਨਾਂ ਵਿੱਚੋਂ ਵੱਡਾ ਕਿਹੜਾ, ਉੱਤੇ ਵਾਲਾ ਵੱਡਾ ਜਾਂ ਥੱਲੇ ਵਾਲਾ? ਉੱਤੇ ਵਾਲਾ। ਤਾਂ ਉੱਤੇ ਵਾਲਾ ਉੱਤਰ, ਉੱਤੇ ਵਾਲਾ ਉੱਤਰ। ਹੁਣ ਅੰਦਰ ਚੱਲਦੇ, ਨੌ ਨੌ ਕਿਹਦੇ ਪਿੱਛੇ ਆਉਂਦਾ? ਸੱਤ ਦੇ। ਹੁਣ ਤਿੰਨ ਦੇ, ਤਿੰਨ ਦੇ ਪਿੱਛੇ ਆਉਂਦਾ, ਸੱਤ ਦੇ ਪਿੱਛੇ। ਲਾਸਟ ਨੰਬਰ ਦੇਖ ਲਿਆ ਸਭ ਤੋਂ ਪਹਿਲਾਂ, ਲਾਸਟ ਨੌ ਆ, ਨੌ ਤਿੰਨ ਦੇ ਪਿੱਛੇ ਆਉਂਦਾ, ਸੱਤ ਦੇ ਪਿੱਛੇ ਨੌ ਆਉਂਦਾ। ਹੁਣ ਲਾਸਟ ਵਾਲੇ ਦੋ ਨੰਬਰ ਛੱਪਣ, ਲਾਸਟ ਵਾਲੇ ਦੋ ਨੰਬਰ ਛੱਪਣ। ਹੁਣ ਅੰਦਰ ਬਾਅਦ 39 ਆ, 39 ਤਾਈ ਸਕੇਲ ਪੜ੍ਹ ਲਓ, 39 ਦੇ ਬਰਾਬਰ ਹੋਵੇ, 39 ਤੋਂ ਛੋਟਾ ਹੋਵੇ। 6 ਦਾ 36, 7 ਦਾ 49, 49 ਵੱਡਾ ਹੋ ਜਾਊਗਾ, 6 ਦਾ ਲੈਣਾ ਪੈਣਾ। ਅਤੇ ਮੈਂ 6 ਲਾ, 6 ਦਾ 36, ਥੱਲੇ ਜਿਹੜਾ ਬਚਿਆ। ਹੁਣ ਦੋਨਾਂ ਤੋਂ ਵੱਡਾ ਕਿਹੜਾ, ਦੋਨਾਂ ਤੋਂ ਵੱਡਾ ਕਿਹੜਾ? ਆਹ ਵੱਡਾ ਜਾਂ ਵੱਡਾ? ਬਾਬਾ ਇੱਧਰ ਧਿਆਨ ਦੇਣਾ, ਇੱਧਰ ਨਹੀਂ ਦੇਣਾ ਧਿਆਨ। 6 'ਚ 3 ਤੁਹਾਡਾ ਕਿਹੜਾ? 6 ਵੱਡਾ 6 ਉੱਤੇ ਪਿਆ, ਤਾਂ ਆਪਣਾ ਉੱਤੇ ਵਾਲਾ ਉੱਤਰ। ਜੇ ਥੱਲੇ ਵਾਲਾ ਵੱਡਾ ਹੋਇਆ ਤਾਂ ਥੱਲੇ ਵਾਲਾ ਲਾ ਦੇਣਾ। ਹੁਣ ਇਹਨਾਂ ਦੋਨਾਂ ਦੇ ਇਹਨਾਂ ਦੋਨਾਂ 'ਚ ਪਤਾ ਚੱਲ ਜਾਣਾ। 4 ਲਾਸਟ ਬੱਚਾ, 4 ਕਿਹਦੇ ਪਿੱਛੇ ਦਾ? 2 ਦੇ। ਹੁਣ 2 ਦੇ 8 ਦੇ। ਹੁਣ ਲਾਸਟ ਦੋ ਨੰਬਰ ਲਾਸਟ ਦੋ ਨੰਬਰ 60 ਬਚਿਆ, 60 ਤਾਈਂ ਆਪਾਂ ਸਕੇਲ ਪੜੀਏ। 60 ਤੋਂ ਵੱਡਾ ਨਾ ਹੋਵੇ, ਠੀਕ ਛੋਟਾ ਹੋਵੇ ਜਾਂ ਉਹਦੇ ਬਰਾਬਰ ਦਾ ਹੋਵੇ, ਵੱਡਾ ਨਾ ਹੋਵੇ। ਹੁਣ ਧਿਆਨ ਦਿੰਦੇ ਹਾਂ, 8 ਦਾ ਚੋਟ ਵੱਡਾ ਹੋਇਆ ਨਹੀਂ ਬਣਦੀ ਆਪਣੀ, ਛੋਟਾ ਲੈ ਲਈਏ। 7 ਦਾ 7 ਦਾ ਥੱਲੇ ਬਚਿਆ 11, ਮਾਈਨਸ ਕਹਿਣਾ ਹੁੰਦਾ 11 ਬੱਚਿਆ। ਹੁਣ ਦੋਨਾਂ ਵਿੱਚੋਂ ਵੱਡਾ ਕਿਹੜਾ, ਦੋਨਾਂ ਵਿੱਚੋਂ ਵੱਡਾ? 11 11 ਥੱਲੇ ਪਿਆ, ਹੁਣ ਥੱਲੇ ਵਾਲਾ ਉੱਤਰ ਆਉਣਾ ਚਾਹੀਦਾ, ਥੱਲੇ ਵਾਲਾ ਉੱਤਰ। 78 ਅੰਦਰ ਦੇ ਚੱਲਦੇ, 4 2 ਅਤੇ 8 ਦੇ ਪਿੱਛੇ ਆਉਂਦਾ, ਲਾਸਟ ਦੇ ਦੋ ਨੰਬਰ ਕਿਉਂ ਲੈਣਾ ਦੇਣਾ? ਲਾਸਟ ਵਾਲੇ ਨੰਬਰਾਂ ਤੋਂ ਪਛਾਣ, ਸਿਰਫ ਲਾਸਟ ਵਾਲੇ ਦੋ ਨੰਬਰਾਂ ਦਾ ਕੀ ਮਾਨ ਹੁੰਦਾ ਆਪਾਂ ਪਛਾਣ ਕਰਨੀ, 2 ਦੇ ਪਿੱਛੇ ਆਉਂਦਾ ਜਾਂ 8 ਦੇ ਪਿੱਛੇ ਆਉਂਦਾ? ਲਾਸਟ ਨੰਬਰ 4 6 ਆ, ਉਹ ਦੇਖਣਾ। ਹੁਣ 51 'ਤੇ ਸਕੇਲ ਪੜਨੀ, 8 ਦੇ ਨਾਲ ਤਾਂ ਬਣਦੀ ਨਹੀਂ ਵੱਡਾ, 7 ਲੈ ਲਈ, 7 ਦਾ 49, ਥੱਲੇ ਕਿਹਨੇ ਬੱਚਿਆ? ਵੱਡਾ ਕਿਹੜਾ? 7। ਹੁਣ ਇਹ ਚੀਜ਼ਾਂ 50% ਸਹੀ ਮੰਨਦਾ, 50% ਤਾਂ ਸਹੀ ਮੰਨਦਾ, ਪਰ ਮੈਂ ਇਹਨਾਂ ਨੂੰ ਸਹੀ ਨਹੀਂ ਮੰਨਦਾ। ਕਿੱਦਾਂ ਨਹੀਂ ਮੰਨਦਾ? ਧਿਆਨ ਨਾਲ ਪਲੂਕਿਆਂ ਲੱਗਿਆ, ਮੈਂ ਮੰਨਦਾ ਕਿਉਂ ਨਹੀਂ ਮੰਨਦਾ? ਵਾਹਿਗੁਰੂ ਜੀ ਜਨ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਉਹ ਰੂਲ ਆਹ ਰੂਲ ਨੂੰ ਮੈਂ ਸਹੀ ਨਹੀਂ ਮੰਨਦਾ, ਮੇਰਾ ਨਜ਼ਰੀਆ। ਚਲੋ ਮੰਨਦੇ ਹੋਣੇ ਕਿ ਸਹੀ, ਪਰ ਮੈਂ ਨਹੀਂ ਮੰਨਦਾ, ਪਲੂਟਡ ਲੱਗਿਆ ਮੈਂ। ਠੀਕ, ਚਲੋ 67 84 ਕੀ ਸਹਿਮੀ ਆ? ਫਰਕ ਪਿੱਛੇ 4 ਆ ਅਤੇ 2 ਜਿੱਥੋਂ ਮੈਂ 8 ਲਿਆ। ਠੀਕ, ਹੋਰ ਕੁਛ ਨਹੀਂ ਕੀਤਾ ਮੈਂ। ਠੀਕ, ਚੀਜ਼ ਆਈ ਆ ਅੰਦਰ ਵਿੱਚ 82 ਆਊਗਾ, ਧਿਆਨ ਨਾਲ। 4 ਪਿੱਛੇ ਆਉਂਦਾ 2 ਅਤੇ 8, ਲਾਸਟ ਵਾਲੇ ਦੋ ਨੰਬਰ 67 8 ਦਾ 64, ਥੱਲੇ ਬਚਿਆ 3। ਹੁਣ ਦੋਨਾਂ ਵਿੱਚੋਂ ਵੱਡਾ ਕਿਹੜਾ? 8 ਹੀ ਵੱਡਾ, ਤਾਂ ਮੇਰਾ ਉੱਤਰ 82 ਬਣਿਆ, ਅੰਦਰ ਵੀ 82 ਆ। ਹੁਣ ਆਪਾਂ ਨੂੰ ਕੀ ਪ੍ਰੂਵ ਆ ਬਈ ਆਹ 82 ਸਹੀ ਆ ਅਤੇ ਆਹ 82 ਸਹੀ ਆ? ਇਹ ਸੋਚ ਆ, ਜਿਹੜੀ ਚੀਜ਼ ਸਹੀ ਆ ਉਹ ਸਹੀ ਆ,
ਚੱਲਦੇ ਇਦਾਂ ਦੇ ਸਵਾਲ ਕਰਦੇ ਸਭ ਆਹੀ ਫਾਰਮੂਲਾ ਲਾਉਂਦੇ ਆ, ਪਰ ਮੈਂ ਇਹਨੂੰ ਸਹੀ ਨਹੀਂ ਮੰਨਦਾ। ਸਹੀ ਉਦੋਂ ਨਹੀਂ ਮੰਨਦੇ ਜਦੋਂ ਨਨ ਆਪਸ਼ਨ ਦੇ ਦਿੰਦਾ ਆਪਾਂ ਨੂੰ, ਏ ਬੀ ਸੀ ਡੀ ਅਤੇ ਈ ਆਪਸ਼ਨ ਨਨ, ਕਿਉਂਕਿ ਅੰਧਾ ਉੱਤਰ ਡੈਸੀਮਲ ਵਿੱਚ ਆਉਂਦਾ, ਭਾਵੇਂ ਅੰਧਾ ਲੈ ਲਓ, ਚੀਜ਼ ਤਾਂ ਸੇਮ ਹੀ ਹੋਣੀ। ਹੁਣ 82 ਦਾ ਆਹ ਸਹੀ ਆ, 82 ਦਾ ਆਹ ਜ਼ਿਆਦਾਤਰ ਆਹ ਚੀਜ਼ ਨੂੰ ਫੋਲੋ ਕਰਦੇ ਆ, ਜ਼ਿਆਦਾਤਰ ਆਹ ਚੀਜ਼ ਨੂੰ ਫੋਲੋ ਕਰਦੇ, ਪਰ ਮੈਂ ਆਹ ਚੀਜ਼ ਨੂੰ ਫੋਲੋ ਨਹੀਂ ਕਰਦਾ ਜ਼ਿਆਦਾਤਰ। ਚਲੋ ਆਹ ਚੀਜ਼ ਨਾਲ ਆਪਾਂ ਹੁਣ ਜਿੱਦਾਂ ਆਪਣੇ ਕੋਲ ਆ ਜਾ ਰੂਟ 1, ਅੰਦਰ 1 ਆ ਜਾ, ਰੂਟ 2 ਤਾਂ ਕਿੰਨਾ ਆ, ਰੂਟ 3 ਦਾ, ਰੂਟ 4 ਦਾ ਤਾਂ 2 ਆਇਆ, ਰੂਟ 5 ਦਾ ਪਤਾ ਚੱਲ ਗਿਆ। ਇਹ ਚੀਜ਼ਾਂ ਵੀ ਚੱਲਦੀਆਂ, ਇਹ ਚੀਜ਼ਾਂ ਦਾ ਵੀ ਜਾਣਨਾ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ। ਜਿੱਦਾਂ ਆਪਣੇ ਕਹਿੰਦੇ ਰੂਟ 1 ਦਾ ਤਾਂ 1 ਆ ਗਿਆ, ਰੂਟ 2 ਦਾ ਪਤਾ ਨਹੀਂ, ਰੂਟ 3 ਦਾ ਪਤਾ ਨਹੀਂ, ਰੂਟ 4 ਦਾ 2, ਰੂਟ 5 ਦਾ ਪਤਾ ਨਹੀਂ ਬਈ, 6 ਦਾ ਨਹੀਂ ਪਤਾ, 7 ਦਾ ਨਹੀਂ ਪਤਾ, 8 ਦਾ ਨਹੀਂ ਪਤਾ, 9 ਦਾ, 3 10 ਦਾ। ਅੰਨਾ ਦੇ ਵੀ ਰੂਟ ਹੁੰਦੇ ਆ, ਯਾਦ ਰੱਖਿਓ ਭੁੱਲਿਓ ਨਾ, ਅੰਨਾ ਦੇ ਵੀ ਰੂਟ ਹੁੰਦੇ ਆ। ਚਲੋ ਮੈਂ ਦੱਸਦਾ, ਉਹ ਵੀ ਸਵਾਲ ਮੈਂ ਕੰਸੈਪਟ ਨਾਲ ਸਮਝਾਉਣਾ। ਮੰਨ ਲਾ ਆਪਾਂ 2 ਦਾ ਪਤਾ ਕਰਨਾ, ਪਹਿਲਾਂ 2 ਦਾ ਫਿਰ ਤਾਂ ਬਣਾ ਲੈਣਾ, 2 ਸਿੰਗਲ ਹੀ ਆ। ਹੁਣ 2 ਤਾਂ ਹੀ ਆਪਾਂ ਸਕੇਅਰ ਪੜ੍ਹਨਾ, 1 ਦਾ 1, 2 ਦਾ 4 ਵੱਡਾ ਹੋ ਗਿਆ, 1 ਦਾ 1 ਨੂੰ 1 ਨਾਲ ਮਲਟੀਪਲਾਈ ਕੀਤਾ, 1 ਦਾ 1 ਥੱਲੇ ਬਚਿਆ ਮਾਈਨਸ ਕਰਨ ਤੋਂ ਬਾਅਦ। ਹੋਰ ਕੋਈ ਡਿਜਿਟ ਤਾਂ ਹੈ ਨਹੀਂ, ਉਹ ਤਾਂ ਹੈ ਨਹੀਂ, ਜੇ ਹੁੰਦਾ ਉੱਥੇ ਤਾਂ ਆਪਾਂ ਜੋੜਾ ਲੈਣਾ ਸੀ, ਹੁਣ ਹੈ ਨਹੀਂ ਤਾਂ ਮੈਂ ਇੱਥੋਂ ਜੋੜਾ ਲਿਆ, ਇੱਥੇ ਡੈਸੀਮਲ ਆਉਂਦੇ ਤੋਂ ਬਾਅਦ ਆਹ ਪਲੱਸ ਹੋ ਜਾਂਦੇ ਆ 1 1। ਹੁਣ ਇਹਨੂੰ ਮੈਂ ਮਲਟੀਪਲਾਈ ਕਰਨਾ, ਅੰਦਰ ਤੋਂ ਵੱਡਾ ਲਓ, ਇੱਥੇ ਆਪਦੇ ਵੱਲੋਂ ਇੱਕ ਡਿਜਿਟ ਲੈਣਾ ਮੈਂ, ਜਿਹਦੇ ਨਾਲ ਮੰਨ ਲਓ ਕਿ ਇੱਥੇ ਮੈਂ 5 ਲੈਣਾ, 5 ਨਾਲ ਮਲਟੀਪਲਾਈ ਹੋਵੇ, 2 ਆ, 2 ਦੇ ਨਾਲ ਮੈਂ 5 ਲੈਣਾ ਤਾਂ 5 ਨਾਲ ਹੀ ਮਲਟੀਪਲਾਈ ਹੋਊਗਾ, ਪਿੱਛੇ ਨੰਬਰ ਆਪਦੇ ਵੱਲੋਂ ਲੈਣਾ, 5 ਨਾਲ ਲੈ ਜੇ 125 ਆ ਤਾਂ ਵੱਡਾ ਹੋ ਗਿਆ, ਮਤਲਬ ਆਹ ਨਹੀਂ ਲੈਣਾ, ਆਪਣੇ 4 ਲੈਣਾ ਪੈਣਾ, ਪਿੱਛੇ ਨਹੀਂ ਮੈਂ 4 ਲਿਆ ਅਤੇ 4 ਨਾਲ ਹੀ ਮਲਟੀਪਲਾਈ ਹੋਊਗਾ। 24 ਦਾ 4 ਦਾ ਕਿੱਤਾ 96, ਉੱਤੇ ਚੜਾਇਆ 4, ਥੱਲੇ ਬਚਿਆ 4, ਉੱਤੋਂ ਫਿਰ ਜੋੜਾ ਉੱਤਾਂ ਲਿਆ, ਉੱਤੋਂ ਫਿਰ ਜੋੜਾ ਤਾਰਿਆ, ਚੋ ਹੁਣ ਆ ਫਿਰ ਪਲੱਸ ਹੋਊਗਾ, 24 4 18। ਹੁਣ ਇੱਥੋਂ ਫਿਰ ਮੈਂ ਆਪਦੇ ਵੱਲੋਂ ਨੰਬਰ ਲੈਣਾ, ਇੱਕ ਨੰਬਰ ਲਾਸਟ ਵਿੱਚ ਆਪਦੇ ਵੱਲੋਂ ਐਡ ਕਰਨਾ, ਜੋੜ ਉਹ ਕਰਨਾ ਵਿੱਚ ਲਾਉਣਾ ਆਪਦੇ ਵੱਲੋਂ, ਜੋ ਵੀ ਨੰਬਰ ਲਾਓਗੇ ਉਹ ਨੰਬਰ ਉਹਦੇ ਨਾਲ ਹੀ ਮਲਟੀਪਲਾਈ ਹੋਊਗਾ, 3 ਲੱਖ 3 ਲੱਖ 4 ਲੱਖ 4 ਲੱਖ 5 ਲੱਖ 5 ਲੱਖ। ਹੁਣ ਇੱਥੇ ਮੈਂ 2 ਲਾਉਣਾ ਤਾਂ ਅੰਦਰ ਤੋਂ ਵੱਡਾ, ਅੰਦਰ ਨੂੰ ਵੱਡਾ ਵੀ ਨਹੀਂ ਹੋਣਾ ਚਾਹੀਦਾ, ਵਿੱਚ ਲੰਮਾ ਹੋਣਾ। ਆਪਾਂ ਇੱਥੋਂ ਦੇ ਜਾਣਾ, ਹੁਣ 2 ਦਾ ਰੂਟ ਕਿੰਨਾ ਜਾਂ 140, ਇੱਦਾਂ ਹੀ 3 ਦਾ, 5 ਦਾ, 6 ਦਾ, 7 ਦਾ, 8 ਦਾ, 10 ਦਾ, ਜਿੰਨੇ ਦਾ ਮਰਜ਼ੀ ਲੱਭੋ, ਜਿੰਨੇ ਦਾ ਮਰਜ਼ੀ ਪਤਾ ਲੱਗੋ, ਠੀਕ ਆਰਾਮ ਨਾਲ ਹੋ ਜਾਵੇ, ਜਿੰਨੇ ਦਾ ਮਰਜ਼ੀ, ਠੀਕ ਹੈ ਨਾ। ਆਇਆ ਧਿਆਨ ਨਾਲ ਸਮਝਣਾ ਚੀਜ਼ ਨੂੰ, ਸਭ ਤੋਂ ਪਹਿਲਾਂ 2 ਨੂੰ ਅੰਧੇ ਬਰਾਬਰ ਸਕੇਅਰ ਪੜ੍ਹਨਾ, ਫਿਰ ਜੋ ਇਹ ਨੰਬਰ ਦੇ ਨੰਬਰ ਲੈ ਲਿਆ, ਨਹੀਂ ਤਾਂ ਆਪਦੇ ਵੱਲੋਂ ਤੋਂ 0 ਲਾ ਦੇਣੀ, ਇੱਥੇ ਵੀ ਲਾਈਆਂ, ਇੱਥੇ ਵੀ ਲਾਈਆਂ, ਅਤੇ ਇੱਥੇ ਆਪਦੇ ਵੱਲੋਂ ਨੰਬਰ ਐਡ ਕਰਨਾ, ਜੇ ਕੁਛ 5 ਦੇ ਤਾਂ 5 ਨਾਲ, ਤਾਂ ਅੰਧੇ ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਮਲਟੀਪਲ ਅੰਦਰ ਤੋਂ ਵੱਡਾ ਨਹੀਂ ਹੋਣਾ ਚਾਹੀਦਾ, ਠੀਕ। ਉੱਦਾਂ ਹੀ 3 ਦਾ ਪਤਾ ਚੱਲ ਜੂਗਾ, ਉੱਦਾਂ ਹੀ 4 ਦਾ ਪਤਾ ਚੱਲ ਜੂਗਾ, 5 ਦਾ ਵੀ ਉੱਦਾਂ ਹੋਊਗਾ, 6 ਦਾ ਵੀ ਹੋਊਗਾ, ਠੀਕ ਹੈ ਨਾ। ਹੁਣ 3 ਦਾ ਪਤਾ ਚੱਲੂ ਜੇ 171 ਆ ਜੂਗਾ, ਠੀਕ ਹੈ ਨਾ, ਜੇ 5 ਦਾ ਪਤਾ ਚੱਲੂ ਜੇ 2.23, 6 ਦਾ ਪਤਾ ਚੱਲੂ ਜੇ 6 ਦਾ ਵੀ 2.44,
ਇਦਾਂ ਪਤਾ ਚੱਲ ਗਿਆ ਠੀਕ ਹੈ ਨਾ ਸੱਤ ਦਾ ਪਤਾ ਚੱਲ ਜੇ ਸੱਤ ਦਾ 2.64 ਅੱਠ ਦਾ ਵੀ ਪਤਾ ਚੱਲ ਜੂਗਾ ਦਸ ਦਾ ਵੀ ਪਤਾ ਚੱਲ ਜੂਗਾ ਠੀਕ ਹੈ ਨਾ ਨੌ ਦਾ ਤਿੰਨ ਆ ਗਿਆ ਠੀਕ ਹੈ ਦਸ ਦਾ ਅੱਠ ਦਾ ਸੋਰੀ ਰੂਟ ਅੱਠ ਦਾ 2.82 ਆ ਜੂਗਾ ਠੀਕ ਹੈ ਨਾ ਦਸ ਦਾ 3.16 ਹੁਣ ਆਪਦੇ ਚਲੋ ਆਹ ਸੀ ਸਿੰਗਲ ਨੰਬਰ ਠੀਕ ਚਲੋ ਇੱਕ ਸਮਝਾ ਲਉ ਮੈਂ ਸੱਤ ਦਾ ਸਮਝ ਸੱਤ ਦਾ ਹੀ ਸਕੇਲ ਕਰਨਾ ਪਹਿਲਾਂ ਦੋ ਦਾ ਚਲੋ ਵੱਡਾ ਨਹੀਂ ਹੋਣਾ ਚਾਹੀਦਾ ਕਿੱਥੇ ਥੱਲੇ ਬੱਚਿਆ ਤਿੰਨ ਉੱਤੋਂ ਉਤਾਰਿਆ ਚੋਲਾ ਨਹੀਂ ਇਹਦੇ ਤੋਂ ਜਦੋਂ ਮਿਲਿਆ ਡੇਸਮਲ ਲੱਗਦਾ ਦੋ ਦੋ ਚਾਰ ਇੱਥੇ ਆਪਦੇ ਵੱਲੋਂ ਨੰਬਰ ਲੈਣਾ ਇੱਥੇ ਆਪਦੇ ਵੱਲੋਂ ਨੰਬਰ ਲੈਣਾ ਛੇ ਲਓ ਛੇ ਲਿਆ ਛੇ ਲਓ ਤੁਹਾਨੂੰ ਚੌਵੀ ਛੱਤੀ ਦੋ ਸੌ ਛੱਤੀ ਛੇ ਲਓ ਛੱਤੀ ਚੌਵੀ ਤਿੰਨ ਸਤਾਈ ਉੱਤੇ ਚੜ੍ਹਾ ਲਓ ਛੇ ਥੱਲੇ ਬੱਚਿਆ ਚੌਵੀ ਉੱਤੋਂ ਫਿਰ ਉਤਾਰੀਆਂ ਜੀਰੋ ਡਬਲ ਉਤਾਰੀਆਂ ਛਿਆਲੀ ਛੇ ਬਵੰਜਾ ਜੋੜਨਾ ਹੁਣ ਇੱਥੇ ਆਪਦੇ ਵੱਲੋਂ ਚਾਰ ਪੰਜ ਅਤੇ ਪੰਜ ਪੰਜ ਪੱਚੀ ਵਾਲੀ ਉਹਦਾ ਵੀ ਚਾਰ ਦੀ ਲੋੜ ਚਾਰ ਲਾਇਆ ਚਾਰ ਨਾਲ ਹੀ ਮਲਟੀਪਲਾਈ ਹੋਇਆ ਛੇ ਨੌ ਇੱਥੇ ਲਾ ਦੋ ਚਾਰ ਦੋ ਪੁਆਇੰਟ ਛੇ ਚਾਰ ਕਿੰਨਾ ਉੱਤਰ ਆਇਆ ਦੋ ਪੁਆਇੰਟ ਛੇ ਚਾਰ ਇਹ ਸਵਾਲ ਇੱਦਾਂ ਹੀ ਹੋਣਾ ਜਿਹੜਾ ਮਲਚੀ ਆ ਜੇ ਜਿੰਨਾ ਮਲਚੀ ਆ ਚਲੋ ਆ ਤਾਂ ਹੋਇਆ ਸੱਤ ਹੁਣ ਪੇਪਰਾਂ ਦਾ ਸਵਾਲ ਕਿਵੇਂ ਪੁੱਛਦਾ ਉਹਨਾਂ ਨੂੰ ਆਹ ਚੀਜ਼ਾਂ ਨੂੰ ਪੇਪਰਾਂ ਦਾ ਸਵਾਲ ਮੈਂ ਪੁੱਛੂ ਜਿੱਦਾਂ ਆਪਾਂ ਨੇ ਪਾਂਚ ਚਾਰ ਵਾਹਿਗੁਰੂ ਦਸੰਬਰ ਦਾ ਵਾ ਤੇ ਦੋ ਤਾਂ ਪੰਜ ਦਾ ਸਕੇਅਰ ਪਤਾ ਚੱਲਣਾ ਡੈਸੀਮਲ ਤੋਂ ਦੋ ਸਤਾਨ ਮਤਲਬ ਡੈਸੀਮਲ ਤੋਂ ਡੈਸੀਮਲ ਲੱਗਣ ਤੋਂ ਬਾਅਦ ਦੋ ਤਾਂ ਜਾਣਾ ਫਿਰ ਤਿੰਨ ਤਾਂ ਹੀ ਪੁੱਛ ਲਏ ਇੱਕ ਚੀਜ਼ ਯਾਦ ਰੱਖੋ ਤੁਹਾਨੂੰ ਦੱਸ ਦਿਓ ਮੈਨੂੰ ਪੰਜ ਦਾ ਉਹ ਚੀਜ਼ ਦੋ ਦਸ ਚਾਰ ਥੱਲੇ ਬੱਚੇ ਤੋਂ ਤਾਰੀਆਂ ਦੋ ਜੀਰੋ ਦੋ ਦੋ ਚਾਰ ਹੁਣ ਕਿੰਨੀ ਜੀ ਜਾਊਗਾ ਦੋ ਤੇ ਤਿਆਰੀ ਚੁਰੀ ਚੁਰਾਸੀ ਥੱਲੇ ਬੱਚੇ ਆ ਛੇ ਸੋਲ੍ਹਾਂ ਸੌ ਉੱਤੋਂ ਉਤਾਰੇ ਦੋ ਜੀਰੋ ਬਿਆਲੀ ਦੋ ਚੁਰਾਸੀ ਦੋ ਤੇ ਤਾਂ ਜਾਂਦਾ ਨਹੀਂ ਜਾਂਦਾ ਤਾਂ ਅੱਠ ਜੀ ਸੋਲ੍ਹਾਂ ਦੋ ਤੇ ਜਾਂਦਾ ਜਾਂ ਨਹੀਂ ਜਾਂਦਾ ਦੱਸੋ ਤੇ ਤਿੰਨ ਤੇ ਜਾਂਦਾ ਸਹੀ ਆ ਪੰਜ ਦਾ ਪਤਾ ਚੱਲਦਾ ਧਿਆਨ ਨਾਲ ਸੋਚੋ ਬਿਆਲੀ ਤੋਂ ਦੋ ਚੁਰਾਸੀ ਹੁੰਦੇ ਬਿਆਲੀ ਦੋ ਧਿਆਨ ਨਾਲ ਪਲੱਸ ਕਹਿਣਾ ਚੁਤਾਲੀ ਧਿਆਨ ਰੱਖੋ ਮੈਨੂੰ ਵੀ ਘੱਟ ਆਉਂਦਾ ਠੀਕ ਹੈ ਮੈਨੂੰ ਦੱਸ ਚੁਤਾਲੀ ਤਾਂ ਹੀ ਚੁਤਾਲੀ ਤਾਂ ਹੀ ਸਮਝਣਾ ਆਪਾਂ ਹੁਣ ਇੱਥੇ ਤਿੰਨ ਜਾਂ ਚਾਰ ਚਾਰ ਅਤੇ ਸੋਲ੍ਹਾਂ ਸੋਲ੍ਹਾਂ ਸਤਾਰਾਂ ਪੰਜ ਤਿੰਨ ਅਤੇ ਜ਼ਰੂਰ ਨੌ ਚਾਤੀਏ ਚਾਤੀਏ ਬਾਰਾਂ ਦੇ ਦੋ ਥਾਂ ਦੇ ਹੁਣ ਯਾਦ ਰੱਖਿਓ ਜਿਹੜਾ ਰੂਟ ਹੁੰਦਾ ਨਾ ਰੂਟ ਉਹਦੀ ਵੈਲਿਊ ਕਦੇ ਖਤਮ ਨਹੀਂ ਹੁੰਦੀ ਰੂਟ ਦੀ ਵੈਲਿਊ ਕਦੇ ਖਤਮ ਨਹੀਂ ਹੁੰਦੀ ਬਸ ਲਾਸਟ ਰੂਟ ਦੀ ਵੈਲਿਊ ਖਤਮ ਨਹੀਂ ਹੁੰਦੀ ਇਹ ਚੱਲਦਾ ਰਹਿੰਦਾ ਇਸ ਲਈ ਇਹਨੂੰ ਕੀ ਕਹਿੰਦੇ ਆ ਈ ਰੇਸ
ਮਤਲਬ ਹਜ਼ੂਰ ਚਾਰ ਲੱਖ ਤਾਂ ਦੋ ਯਾਦ ਜਾਂਦਾ ਨੇ ਜਿੰਨਾ ਦਾ ਹੈ ਪਾਈ ਪਾਈ ਅੰਦੇ ਵਿੱਚ ਆ ਜਾਂਦਾ ਵਿਦੇਸ਼ ਠੀਕ ਹੈ ਆਇਆ ਮੁਖੀ ਸਭ ਤੋਂ ਪਹਿਲਾਂ ਹੁਣ ਚਲੋ ਵੱਡਾ ਥੋੜ੍ਹਾ ਜਿਹਾ ਵੱਡਾ ਟੋਪਿਕ ਦੱਸਦਾ ਤੁਹਾਨੂੰ ਮੈਂ ਉਹ ਵੀ ਇੱਦਾਂ ਹੋ ਜੂਗਾ ਪ੍ਰੋਪਰ ਚਲੋ ਜਿਵੇਂ ਪਲੇ ਪਲੇ ਸੀ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਸਪਾਟ ਚੌਵੀ ਸਪਾਟ ਚੌਵੀ ਆਪਾਂ ਜੋੜੇ ਬਣਾਉਣੇ ਸਭ ਤੋਂ ਪਹਿਲਾਂ ਜੋੜਾ ਯਾਦ ਰੱਖੋ ਆਹ ਜੋੜਾ ਆ ਜਾਓ ਸਪਾਟ ਤਾਂ ਸਪਾਟ ਤਾਂ ਆਪਾਂ ਸਕੇਲ ਪੜ੍ਹਦੇ ਹੋਏ ਅੱਠ ਦਾ ਚੌਂਹਠ ਥੱਲੇ ਬਚਿਆ ਤੇਲ ਉੱਤੋਂ ਉਤਾਰਿਆ ਜੋੜਾ ਉੱਤੋਂ ਉਤਾਰਿਆ ਜੋੜਾ ਹੁਣ ਅੱਠ ਅੱਠ ਸੋਲ੍ਹਾਂ ਹੁਣ ਇੱਥੇ ਨੇ ਦੋ ਰੂਮ ਦੋ ਨਾਲ ਮਲਟੀਪਲਾਈ ਹੋਊਗਾ ਤਿੰਨ ਸੁੱਚੋ ਵੀ ਹੋਇਆ ਪੂਰਾ ਪੂਰਾ ਗਿਆ ਕਿੰਨੇ ਦਾ ਆਪਣੇ ਉੱਤੇ ਵਿਦਆਊਟ ਡੈਸੀ ਬਿਆਸੀ ਦਾ ਜਿੰਨਾ ਹੁਣ ਮੰਨ ਲਾ ਜੇ ਇੱਥੇ ਪੰਜ ਪੰਜ ਦਿੱਤੇ ਹੁੰਦੇ ਫਿਰ ਆਪਾਂ ਹੁਣ ਬਣਾਉਂਦੇ ਆਏ ਸਵਾਲ ਨੇ ਆਏ ਸਵਾਲ ਨੇ ਤਿੰਨ ਦੋ ਪੰਜ ਛੇ ਤਿੰਨ ਹੁਣ ਸੋਚਣਾ ਵੀ ਜਾਣੀ ਹੁੰਦੀ ਆ ਸਭ ਤੋਂ ਪਹਿਲਾਂ ਤਿੰਨ ਹੋ ਗਿਆ ਦੋ ਹੋ ਗਿਆ ਤਿੰਨ ਹੋ ਗਿਆ ਸੱਤ ਹੋ ਗਿਆ ਅੱਠ ਹੋ ਗਿਆ ਦੋ ਤਿੰਨ ਸੱਤ ਅੱਠ ਹੋਰ ਇਹ ਨੰਬਰ ਕਿਸੇ ਵੀ ਵਰਡ ਦੇ ਪਿੱਛੇ ਨਹੀਂ ਆਉਂਦੇ ਹੁਣ ਇਹਦੇ ਪਿੱਛੇ ਤਿੰਨ ਆ ਕੇ ਦਿਮਾਗ ਦੇ ਚੌਵਲ ਧਿਆਨ ਜਾਂ ਤਿੰਨ ਵਾਲਾ ਤਾਂ ਹੈ ਹੀ ਨਹੀਂ ਇਹ ਡੈਸੀਮਲ ਵਿੱਚ ਠੀਕ ਹੈ ਡੈਸੀਮਲ ਵਿੱਚ ਜਾਂਦਾ ਤਿੰਨ ਦੋ ਪੰਜ ਛੇ ਪਹਿਲਾਂ ਜੋੜੇ ਬਣਾਉਣੇ ਆਹ ਜੋੜਾ ਬਣਿਆ ਆਹ ਜੋੜਾ ਬਣਿਆ ਅੱਧਾ ਮੈਂ ਦੱਸੂ ਅੱਧਾ ਤੁਸੀਂ ਵਨ ਦਾ ਥੱਲੇ ਬੱਚਿਆ ਤੋਂ ਉੱਤੋਂ ਉਤਾਰਿਆ ਜੋੜਾ ਵਨ ਵਨ ਦੋ ਹੁਣ ਇੱਥੇ ਆਪਦੇ ਵੱਲੋਂ ਛੇ ਨੰਬਰ 'ਚ ਛੇ ਨਾਲ ਸੱਤ ਨੰਬਰ 'ਚ ਸੱਤ ਨਾਲ ਅੱਠ ਨਾਲ ਅੱਠ ਨੰਬਰ ਚਲੋ ਮੈਂ ਅੱਠ ਲੈਂਦਾ ਸੋਲ੍ਹਾਂ ਚੌਂਹਠ ਕਿੰਨਾ ਆ ਲਿਆ ਦੋ ਸੌ ਚੌਵੀ ਮੈਂ ਅੱਠ ਲਿਆ ਅਤੇ ਮੇਰਾ ਉੱਤਰ ਆਇਆ ਦੋ ਸੌ ਚੌਵੀ ਸਹੀ ਆਇਆ ਅੱਠ ਲਿਆ ਅਤੇ ਚੜਾਇਆ ਥੱਲੇ ਬੱਚਿਆ ਉੱਤੋਂ ਉਤਾਰੀ ਖਾਈ ਅੱਠ ਛੱਤੀ ਹੁਣ ਧਿਆਨ ਜੇ ਮੈਂ ਇੱਥੇ ਵੰਨ ਲੈਂਦਾ ਹੱਥ ਤਾਂ ਵੀ ਛੋਟਾ ਹੈ ਜਾਂ ਤਾਂ ਵੱਡਾ ਹੋਣਾ ਚਾਹੀਦਾ ਜਾਂ ਬਰਾਬਰ ਹੋਣਾ ਚਾਹੀਦਾ ਆਹ ਛੋਟਾ ਹੋਣਾ ਚਾਹੀਦਾ ਵੰਨ ਲਿਆ ਜਾਂਦਾ ਨਹੀਂ ਹੁਣ ਮੈਨੂੰ ਉੱਤੋਂ ਜੀਰੋ ਲੈਣੀ ਪੈਂਦਾ ਇੱਥੇ ਮੈਨੂੰ ਜੀਰੋ ਚੜਾਉਣੀ ਪੈਂਦੀ ਆ ਹੁਣ ਇੱਥੇ ਮੈਂ ਲਊਂਗਾ ਤਿੰਨ ਤਿੰਨ ਚਾਰ ਤਿੰਨ ਪੰਜ ਤੇ ਤੀਹ ਨਹੀਂ ਜਾ ਚਾਰ ਤੇ ਜਾਊਂਗਾ ਚਾਰ ਤੇ ਬਾਰ੍ਹਾਂ ਚੌਵੀ ਸੋਲ੍ਹਾਂ ਚਾਰ ਤੇ ਜਾਊਂਗੀ ਚਾਰ ਤੇ ਚਾਰ ਤੇ ਵਿਆਹ ਤੇ ਕਿਵੇਂ ਲਾਊਂਗਾ ਇਹ ਅੱਗੇ ਆਪਣੇ ਆਪ ਕਰਨਾ ਟੂ ਬੀ ਧਿਆਨ ਨਾਲ ਰਾਜੇ ਧਿਆਨ ਨਾਲ ਸੁਣੋ ਪਹਿਲਾਂ ਜਿਹੜਾ ਪਹਿਲਾਂ ਦਾ ਰੂਲ ਸੀ ਉਹ ਸਹੀ ਹੈ ਜਾਂ ਹੱਦ ਤਾਈ ਪਰ ਮੈਂ ਉਹਨੂੰ ਸਹੀ ਨਹੀਂ ਮੰਨਦਾ ਪਹਿਲਾਂ ਦਾ ਰੂਲ ਲਾਸਟ ਨੰਬਰ ਦਿੱਤੋ ਤੁਸੀਂ ਤੁਹਾਨੂੰ ਪ੍ਰਯੋਗ ਦੱਸ ਦਿੱਤਾ ਪ੍ਰਯੋਗ ਕਿ ਅੱਜ ਲਈ ਨਹੀਂ ਆ ਅੱਜ ਲਈ ਨਹੀਂ ਆ ਕੋਈ ਵੀ ਗਲਤੀ ਹੋਵੇ ਉਹਦੇ ਲਈ ਮੈਂ ਮਾਫ਼ੀ ਚਾਹੁੰਦਾ ਠੀਕ ਤੁਸੀਂ ਚਲੋ ਅਸੀਂ ਪੜ੍ਹਾਉਣਾ ਧੰਨਵਾਦ।